उस रब की कृपा नाल सांझा पंजाब रेडियो ते टीवी नूं दुनिया के हर कोने दे विच बहुत ही प्यार मिल रहा है। उस लिए असीं शुक्रगुजार हाँ पूरी दुनिया के, मैं ते बॉब दसांझ होरी दोने, क्योंकि बॉब दसांझ होरां ने जिहड़ा इह काम शुरू किया सीगा मीडिया के तकरीबन 25 तो 27 साल पहला जिहड़ा रेडियो स्टार्ट किया सी, उस तो बाद असीं हुण टीवी लैके आए हैं। टीवी नूं बहुत प्यार साडे चैनल नूं दिता जा रहा, इसलिए असीं सारे पंजाबियों के तह दिलों शुक्रगुजार हाँ। अज साडे लई माण दी गल है कि साडे नाल बाबा श्री चंद जी महाराज की गद्दी ते जिहड़ी 16वीं पीढ़ी ते विराजमान ने महंत श्री आत्मा राम जी, उन्हां नाल गलबात करन दा मौका मिल रहा है। तो जिस जगह पर असीं बैठे हैं, पौने 300 साल तकरीबन पुराना डेरा है, तो इत्थे इह 6वीं पीढ़ी दे विच बैठे ने। महंत जी, तुहाडा साडे प्रोग्राम दे विच जी आया नूं जी, सति श्री अकाल जी। जिस तरह कि आपां गलबात दा सिलसिला शुरू कीता कि बाबा श्री चंद जी दी जिहड़ी 16वीं गद्दी है उसके बारे कुछ दसो। ये गद्दी बाबा श्री चंद जी की उदासीन परंपरा, उदासीन परंपरा चो चली आ रही है, जिन्हों अज तो पहला जो आश्रम बनया साडे जो पूर्वज सीगे बाबा मंगनी राम जी महाराज ते उन्होंने गुरुदेव बाबा रूप नारायण जी महाराज, उन्होंने वालों ये आश्रम इतने स्थापित किए गए। यदा हैड ऑफिस पटियाले रख्या गया, तो बाकी उत्तर प्रदेश बिहार हरिद्वार वगैरह भी इस आश्रम बनाए गए जी, तो ये परंपरा उन्होंने वालों चलाई हुई है जी। बाबा जी, गुरु जी थोड़े तो एक गल जी सब तो शुरुआत करिए, बाबा श्री चंद जी का सब तो वड्डा उपदेश की सीगा? जिन्हें भी महापुरुष इस दुनिया च होए जी, ठीक है, असीं उन्होंने वक्त-वक्त संप्रदावों च वंडता, पर मैं समझदा भी उन्हों का मिशन सिर्फ इको एक होंदा, अपने आप नूं जानना जी, अपनी होंद नूं पहचानना जी, ते प्रभु दे चरणां च लीन होना जी, जागदे होए जीना, जागदे होए मरना जी। और मैं समझदा जिहड़े शब्द ने जी, उस च असीं महापुरशां नूं बन्न लिया, वो किसी शब्दां दे जाल च बन्न दे बन्न च नहीं आ सकते जी। तो हरेक महापुरश का टीचा यही कहता भी खुद को किवें प्रभु के चरणों नाल जोड़िया जाए, खुद के अंतःकरण की तरक्की, अंदर की यात्रा किवें संपूर्ण होवे, और जब वो होगी तो जब तुसी संपूर्ण होंगे तो जो भी तुसी कुछ बोलोगे वो संपूर्णता ही होगी जी। जिस तरह के एक गल बहुत मन दे विच आ रही है कि जिहड़े इह संप्रदाय इहदे विच गुरु ग्रंथ साहिब जी नूं ही मन्निया जांदा, कई लोग मानते हैं, कई लोग असं पंचदेव उपासना भी मानते हैं, पर मैं समझदा भी कोई भी धर्म चाहे वह होगा फंडामेंटल मिसटेक ये होंगी भी असं उन्होंने किसी हद के अंदर सीमित कर देने जी, जबकि वह किसी वो लिमिटलैस है जी। तुसी पूरी एग्जिस्टेंस नूं समझण वास्ते ध्यान करते हो, मैडिटेशन करते हो, एग्जिस्टेंस की होंद थोथों बहुत पहला हुई जी, तुसी उहदे नाल बहुत देर बाद जुड़े, उन्हें पूरा जानना महापुरश आखते हैं भी ये गूंगे के गुड़ वाला स्वाद होंगे जी, गूंगा गुड़ खाँदा है लेकिन उन्होंने बयान नहीं कर सकता, क्योंकि दैट इज टोटल साइलेंस जी। तो तुम साइलेंस में साउंड किवें कन्वर्ट करोगे, पर अगर साइलेंस में तुम कोई भी उपराले शब्दों से बनने की कोशिश करते हो तो साइलेंस डिस्टर्ब हो जाती है जी। इस करके इस मिशन में कोई भी नॉन है, धर्म अपने आप से धर्म है, ये कदे भी ना कोई सिख धर्म ना कोई हिंदू धर्म, धर्म अपने आप से, तुम ये नहीं कह सकते भी ये मोहम्मडन फिजिक्स है या ये क्रिश्चियन केमिस्ट्री है या हिंदुइज्म नाल संबंधित जो मैटर है, ऐसा कुछ नहीं, इट इज प्योरली अ साइंस जी। अपने दर्शकों को दस दईए, सारे वैसे पता ही है जिहड़े बाबा श्री चंद जी सी गुरु नानक देव जी के सपुत्र सी, ते संप्रदाय चली आ रही है, ते अज असीं महंत श्री आत्मा राम जी होरां नाल गलबात कर रहे हैं। महंत जी, जिस तरह तुसीं गल कीती है कि धर्म दे विच इक फंडामेंटल कुछ जिहड़े लॉस हुंदे आ उहदे मुताबक ही उह धर्म अगे वधदा, की धर्म नूं तुसीं साइंस मंनदे हो? मैं सोचदा कि धर्म भी एक तरह का विज्ञान है जी, जिहनूं एक बंदा करदा है लेकिन उहनूं पूरा नहीं जाण सकदा, अपनी रिसर्च नूं अगे छड्दा है, इस उम्मीद नाल भी उहदे जो स्टूडेंट्स ने जिन्हां नूं तुसीं चेलियां दा सिखी सेवकी दा नाम दे रहे हो, स्टूडेंट्स उस इंटेंशन नाल उस इंटेंसिटी नाल काम करके उस काम नूं अगे वधाउणगे, पर साडी समस्या इह आउंदी है भी असीं वो रूढ़ीवादता च फस के उन्हूं सीमाबद्ध कर दें, असीं उहदे ते वो काम नहीं करते जो गुरु जन ने साथों अपेक्षित सी जी। तो गुरु जी, ये जिहड़ा डेरा चल रहा है ये किस चीज़ से आधारित है, किस तरह इन्हों तुसी जिहड़े बच्चे भी इत्थे मैं देखे कि हुण मैं देखे सी इत्थे बच्चे आते हैं पढ़ाई करते हैं, की है ये किस तरह? पुरखों वालों चलाई गई परंपरा है जी, जो भी असीं कमाने खेती के साधना से उहदे नाल मेन जिहड़ा खेती है उहदे नाल असीं उहनूं सोशल एक्टिविटीज़ यूज़ करते हैं,
ਅਤੇ ਉਹਦਾ ਇੱਕ ਸਭ ਤੋਂ ਵੱਡਾ ਕੰਮ ਇਹ ਹੈ ਵੀ ਇੱਥੇ ਮੇਰੇ ਕੋਲ ਬੱਚੇ ਪੜ੍ਹਦੇ ਜਿਹੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਨੇ ਲੇਕਿਨ ਪੜ੍ਹਾਈ 'ਚ ਰੁਚੀ ਰੱਖਦੇ ਨੇ ਤਾਂ ਇਸ ਆਸ਼ਰਮ ਵੱਲੋਂ ਉਹਨਾਂ ਨੂੰ ਫੂਡਿੰਗ ਲੋਜਿੰਗ ਫੀਸ ਲਾਇਬ੍ਰੇਰੀਜ਼ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਇਸ ਤੋਂ ਬਿਨਾਂ ਅਸੀਂ ਇੱਥੇ ਬਲੱਡ ਡੋਨੇਸ਼ਨ ਕੈਂਪਸ ਚਲਾਉਂਦੇ ਹਾਂ ਸਾਡੀ ਇੱਥੇ ਇੱਕ ਸੰਸਥਾ ਬਣੀ ਹੋਈ ਹੈ ਅਤੇ ਪੂਰਾ ਮੁਹੱਲਾ ਇਹ ਸਾਡਾ ਵਾਲੰਟੀਅਰ ਹੈ ਅਸੀਂ ਹਰ ਸਾਲ 1200 1300 1100 ਯੂਨਿਟ ਇਕੱਠਾ ਕਰਦੇ ਹਾਂ ਅਤੇ ਅਦਰਵਾਈਜ਼ ਵੀ ਅਗਰ ਡੇਂਗੂ ਹੈ ਜਾਂ ਮਲੇਰੀਆ ਹੈ ਉਦੋਂ ਵਕਤ ਵਕਤ 'ਤੇ ਬਲੱਡ ਦੀ ਲੋੜ ਪੈਂਦੀ ਹੈ ਤਾਂ ਅਸੀਂ ਆਪਣੀ ਸੰਸਥਾ ਦੁਆਰਾ ਬਲੱਡ ਡੋਨੇਟ ਕਰਕੇ ਉਹ ਮਰੀਜ਼ਾਂ ਨੂੰ ਸਹਾਇਤਾ ਪਹੁੰਚਾਉਂਦੇ ਹਾਂ ਇਸ ਤੋਂ ਬਿਨਾਂ ਜਿਹੜੇ ਬੱਚੇ ਰੂਰਲ ਸਾਈਡ 'ਚ ਰਹਿੰਦੇ ਆ ਪਿੰਡਾਂ 'ਚ ਰਹਿੰਦੇ ਆ ਲੇਕਿਨ ਖੇਡਣ 'ਚ ਰੁਚੀ ਰੱਖਦੇ ਆ ਤਾਂ ਸਾਡੀ ਸੰਸਥਾ ਜਿਹਦਾ ਮੈਂ ਇੱਕ ਚੀਫ ਪੈਟਰਨ ਵੀ ਆ ਵਾਲੀਬਾਲ ਐਸੋਸੀਏਸ਼ਨ ਸਾਡੀ ਬਣੀ ਹੋਈ ਹੈ ਡਿਸਟ੍ਰਿਕਟ ਲੈਵਲ 'ਤੇ ਸਟੇਟ ਲੈਵਲ 'ਤੇ ਉਹਦੇ 'ਚ ਅਸੀਂ ਪਿੰਡਾਂ ਦੇ ਬੱਚਿਆਂ ਨੂੰ ਜਿਹੜੇ ਖੇਡਣ 'ਚ ਇੰਟਰਸਟ ਰੱਖਦੇ ਉਹਨਾਂ ਨੂੰ ਉਰੇ ਲਿਆ ਕੇ ਉਹਨਾਂ ਦੀ ਪੂਰੀ ਗਾਈਡੈਂਸ 'ਚ ਉਹਨਾਂ ਨੂੰ ਖਿਡਾਉਂਦੇ ਹਾਂ ਅਤੇ ਮੈਨੂੰ ਇਸ ਚੀਜ਼ ਦਾ ਮਾਣ ਹੈ ਵੀ ਅਸੀਂ ਨੰਬਰ ਆਫ ਗੋਲਡ ਮੈਡਲਿਸਟ ਨੰਬਰ ਆਫ ਨੈਸ਼ਨਲ ਪਲੇਅਰਸ ਸਾਡੀ ਐਸੋਸੀਏਸ਼ਨ ਨੇ ਪ੍ਰੋਡਿਊਸ ਕੀਤੇ ਅਤੇ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਨੇ ਉਹਨਾਂ ਕੋਲ ਇੱਕ ਇਹ ਵੀ ਹੈ ਵੀ ਜਿਹੜੀਆਂ ਗਰੀਬ ਲੜਕੀਆਂ ਨੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਨੇ ਤਾਂ ਉਹਨਾਂ ਦੇ ਵਿਆਹ 'ਚ ਵੀ ਇਸ ਆਸ਼ਰਮ ਵੱਲੋਂ ਮਦਦ ਕੀਤੀ ਯੋਗਦਾਨ ਦਿੱਤਾ ਜੀ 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 ਅਤੇ ਮਹਾਂ ਜੀ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇਸ ਆਸ਼ਰਮ ਦੇ ਕੰਮ ਦੱਸੇ ਤੁਸੀਂ ਜਿਹੜਾ ਬਚਪਨ ਦੇ ਵਿੱਚ ਜਿਹੜੀ ਪੈਦਾਵਾਰ ਹੈ ਤੁਹਾਡੀ ਜਿਸ ਤਰ੍ਹਾਂ ਜੱਟ ਫੈਮਿਲੀ 'ਚ ਸ਼ਾਇਦ ਤੁਸੀਂ ਬਿਲੋਂਗ ਕਰਦੇ ਸੀ ਅਤੇ ਇਹ ਕਦੋਂ ਤੁਸੀਂ ਇਸ ਸੰਸਥਾ ਨੂੰ ਅਡੋਪਟ ਕੀਤਾ ਐਜ਼ ਏ ਸੇਂਟ ਮੈਂ ਆਪਣੀ ਹੋਸਟ ਜਦ ਮੈਂ ਪੰਜ ਸਾਲ ਦਾ ਸੀ ਜਦ ਮੈਂ ਸਾਡੇ ਗੁਰੂ ਦੇ ਕੋਲ ਆਇਆ ਉਹਨਾਂ ਦਾ ਸ਼ਿਸ਼ ਬਣਿਆ ਜੀ ਪਰਿਵਾਰ ਠੀਕ ਹੈ ਮੇਰਾ ਛੱਤਰੀ ਜੱਟ ਸਿੱਖ ਪਰਿਵਾਰ 'ਚੋਂ ਮੈਂ ਹਾਂ ਜੀ ਅਤੇ ਉਦੋਂ ਦਾ ਮੈਂ ਉਹਦੇ ਸੇਵਾ ਕਰ ਰਿਹਾ ਸਾਡੇ ਮਹਾਰਾਜ ਦੀ ਗਾਈਡੈਂਸ 'ਚ ਮੈਂ 1983 ਤੱਕ ਰਿਹਾ ਉਦੋਂ ਉਹਨਾਂ ਦੇ ਸਰੀਰ ਸ਼ਾਂਤ ਹੋਣ ਤੋਂ ਬਾਅਦ ਕੋਈ ਵਿਵਸਥਾ ਨੀ ਮੇਰੇ ਗੁਰੂਦੇਵ ਦਾ ਸਖ਼ਤ ਆਦੇਸ਼ ਸੀ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਚੈਰਿਟੀ ਨਹੀਂ ਕਰਨਾ ਪਰ ਇਹਦਾ ਮਤਲਬ ਇਹ ਨਹੀਂ ਵੀ ਜੋ ਚੈਰਿਟੀ ਕਰਦੇ ਉਹ ਗਲਤ ਕੰਮ ਕਰਦੇ ਹਰ ਬੰਦਾ ਆਪਣੀ ਹਸਬ ਹੈਸੀਅਤ ਕੰਮ ਕਰਦਾ ਉਹਦੀ ਸੋਚ ਚੰਗੀ ਹੈ ਉਹ ਨਾਲ ਲੋਕਾਂ ਨੂੰ ਜੋੜ ਕੇ ਪੈਸੇ ਦੇ ਨਾਲ ਹੀ ਇਸ ਵਿਸ਼ਵ 'ਚ ਕੋਈ ਕੰਮ ਸੰਭਵ ਹੈ ਤਾਂ ਉਹ ਕਰਦਾ ਹੈ ਇਹਦਾ ਮਤਲਬ ਇਹ ਵੀ ਚੈਰਿਟੀ ਕੋਈ ਗਲਤ ਸ਼ਬਦ ਹੈ ਲੇਕਿਨ ਸਾਡੇ ਆਸ਼ਰਮ ਦੀ ਪਰੰਪਰਾ ਨਹੀਂ ਹੈ ਜਿਹੜੀ ਬਾਣੀ ਨੂੰ ਕਿਸੇ ਵੀ ਧਰਮ ਦੀ ਬਾਣੀ ਹੈ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਅਤੇ ਲੋਕਾਂ ਦੇ ਮਨ 'ਤੇ ਬੁਰਾ ਅਸਰ ਹੁੰਦਾ ਉਸ ਚੀਜ਼ ਦਾ ਤੁਸੀਂ ਇਸ ਨੂੰ ਕਿੱਥੇ ਤੱਕ ਗਲਤ ਸਮਝਦੇ ਹੋ ਮੈਂ ਸਮਝਦਾ ਵੀ ਅਸੀਂ ਬਾਣੀ 'ਤੇ ਕੰਮ ਨਹੀਂ ਕਰਦੇ ਜੀ ਅਸੀਂ ਬਾਣੀ ਨੂੰ ਸਿਰਫ ਸੁਪਰਫੀਸ਼ੀਅਲ ਲੈਵਲ ਤੱਕ ਰੱਖ ਕੇ ਉਹਦਾ ਆਪਣੇ ਮੁਤਾਬਕ ਕਿਉਂਕਿ ਤੁਸੀਂ ਆਪਣੀ ਸਾਈਕੀ ਤੋਂ ਬਾਹਰ ਨਹੀਂ ਜਾ ਸਕਦੇ ਉਦੋਂ ਤੱਕ ਜਦ ਤੱਕ ਤੁਸੀਂ ਵਾਹਿਗੁਰੂ ਦੀ ਨਾਲ ਲਿਵ ਨਹੀਂ ਲਾਉਂਦੇ ਜਾਂ ਤੁਸੀਂ ਤੁਹਾਡਾ ਕਨੈਕਸ਼ਨ ਪੂਰੀ ਐਗਜ਼ਿਸਟੈਂਸ ਨਾਲ ਨਹੀਂ ਜੁੜਦਾ ਜਾਂ ਤੁਹਾਡਾ ਜੋ ਸੋਰਸ ਹੈ ਉਹ ਐਗਜ਼ਿਸਟੈਂਸ ਨਾਲ ਨਹੀਂ ਜੁੜਦਾ ਤਾਂ ਜੋ ਵੀ ਸ਼ਬਦਾਂ ਦੇ ਅਰਥ ਉਤਪੰਨ ਹੋਣਗੇ ਉਹ ਤੁਹਾਡੀ ਸਾਈਕੀ ਤੋਂ ਪਰੇ ਨਹੀਂ ਹੋਣਗੇ ਅਤੇ ਅਸੀਂ ਸਿਰਫ ਆਪਣਾ ਇੰਪਰੈਸ਼ਨ ਛੱਡਣ ਵਾਸਤੇ ਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਹਾਂ ਔਰ ਇਹਦਾ ਹਰਗਿਜ਼ ਮਤਲਬ ਇਹ ਨਹੀਂ ਵੀ ਜੋ ਵੀ ਗੁਰੂ ਸਾਹਿਬਾਨ ਫਕੀਰ ਸੰਤ ਮਹਾਂਪੁਰਸ਼ ਮਹਾਂਰਿਸ਼ੀ ਇਸ ਜਗਤ 'ਚ ਹੋਏ ਅਤੇ ਉਹਨਾਂ ਨੇ ਕੋਈ ਗਲਤ ਮੈਸੇਜ ਦਿੱਤਾ ਉਹਨਾਂ ਦੇ ਮੈਸੇਜਿਸ ਨੂੰ ਸਮਝਣ ਵਾਸਤੇ ਸਾਨੂੰ ਉਹਨਾਂ ਦੀਆਂ ਉਸ ਰਹਿਤ ਮਰਿਆਦਾ ਦੇ ਮੁਤਾਬਕ ਰਹਿ ਕੇ ਉਹਦੇ 'ਤੇ ਕੰਮ ਕਰਨਾ ਚਾਹੀਦਾ ਜੀ ਤੁਸੀਂ ਜਿਹੜੇ ਉਦਾਸੀਨ ਆਸ਼ਰਮ ਹੈ ਆਪਣਾ ਅਤੇ ਇਹਨਾਂ ਦੇ ਵਿੱਚ ਯੋਗਾ ਨੂੰ ਕਿੰਨਾ ਸਥਾਨ ਦਿੰਦੇ ਹੋ ਕਿਉਂਕਿ ਪੂਰੇ ਵਰਲਡ ਦੇ ਵਿੱਚ ਯੋਗ ਦਾ ਬਹੁਤ ਹੀ ਫੈਲਾਅ ਹੋ ਰਿਹਾ ਹੁਣ ਬੇਸਿਕਲੀ ਇਹ ਯੋਗ ਜੋ ਹੈ ਇਹ ਵੀ ਇੱਕ ਤਰ੍ਹਾਂ ਦਾ ਵਿਗਿਆਨ ਹੈ ਜਿਹੜਾ ਕਿਸੇ ਵੀ ਸੰਪਰਦਾਇ ਨਾਲ ਸੰਬੰਧ ਜਿੱਥੇ ਤੁਸੀਂ ਧਰਮ ਸ਼ਬਦ ਦਾ ਪ੍ਰਯੋਗ ਕਰਦੇ ਹੋ ਉੱਥੇ ਤੁਸੀਂ ਸਿੱਖ ਹਿੰਦੂ ਇਹ ਸੰਪਰਦਾਇ ਨੇ ਜੀ ਧਰਮ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਇਹ ਵਿਗਿਆਨ ਹੋਵੇ ਇਸ ਫਾਰਮੂਲੇ ਪੂਰੀ ਇਨਸਾਨੀਅਤ ਵਾਸਤੇ ਇੱਕੋ ਜਿਹੇ ਨੇ ਜੋ ਯੋਗ ਹੈ ਉਹ ਵੀ ਤੁਹਾਡੇ ਸਰੀਰ ਨਾਲ ਸੰਬੰਧਿਤ ਇੱਕ ਵਿਗਿਆਨ ਹੈ ਜਿਹੜਾ ਤੁਹਾਨੂੰ ਸਿਖਾਉਂਦਾ ਹੈ ਵੀ ਆਪਣੇ ਆਪ ਨੂੰ ਤੰਦਰੁਸਤ ਰੱਖ ਕੇ ਕਿਵੇਂ ਪ੍ਰਕਿਰਤੀ ਨਾਲ ਕਿਵੇਂ ਪਰਮਾਤਮਾ ਨਾਲ ਜੁੜਿਆ ਜਾ ਸਕਦਾ ਹੈ ਕਿਵੇਂ ਇਹਦੇ ਤੋਂ ਛੋਟੇ ਜਿਹੇ ਸਰੀਰ ਤੋਂ ਇੱਕ ਬਹੁਤ ਵੱਡੇ ਵਿਰਾਟ ਨਾਲ ਜੁੜਿਆ ਜਾ ਸਕਦਾ ਹੈ ਅਤੇ ਇਹ ਬਹੁਤ ਕਾਮਯਾਬ ਸਾਇੰਸ ਹੈ ਜੀ ਜਿਸ ਤਰ੍ਹਾਂ ਕਿ ਪੂਰੀ ਦੁਨੀਆ ਦੇ ਵਿੱਚ ਮੈਂ ਵੀ ਖੁਦ ਵੀ ਇੱਕ ਦੋ ਬੁੱਕਸ ਪੜ੍ਹੀਆਂ ਨੇ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਿਹਾ ਗਿਆ ਕਿ ਟੋਟਲੀ ਸਾਇੰਸ 'ਤੇ ਆਧਾਰਿਤ ਹੈ ਕਿ ਗੱਲਾਂ ਕੀਤੀਆਂ ਜਾਂਦੀਆਂ ਕਿ ਅਮੈਰੀਕਾ ਦੇ ਵਿੱਚ ਪ੍ਰਵਾਨਿਤ ਹੋ ਗਈ ਹੈ ਇਹ ਗੱਲ ਕਿ ਇਹ ਸਾਇੰਸ ਹੈ ਟੋਟਲੀ ਤੁਸੀਂ ਕੀ ਕਹਿੰਦੇ ਹੋ ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਵੀ ਕਿਹੜਾ ਧਰਮ ਹੈ ਜਿਹੜਾ ਸਾਇੰਟੀਫਿਕ ਨਹੀਂ ਫਿਰ ਮੈਂ ਤੁਹਾਨੂੰ ਇਹਦੇ ਅਰਥ ਦੱਸੂੰਗਾ ਜੀ ਵੀ ਪ੍ਰੂਵ ਅਦਰਵਾਈਜ਼ ਵੀ ਇਹ ਸਾਇੰਟੀਫਿਕ ਨਹੀਂ ਹੈ ਧਰਮ ਦਾ ਮਤਲਬ ਜੋ ਸਾਇੰਟੀਫਿਕ ਹੈ ਧਰਮ ਮਤਲਬ ਇੱਕ ਸਾਇੰਸ ਹੈ ਸਾਇੰਸ ਹੈ ਜੀ ਜੋ ਤੁਹਾਡੇ ਸਾਈਕੀ ਦਾ ਵਿਸਤਾਰ ਕਰਕੇ ਤੁਹਾਨੂੰ ਸ਼ੁੱਧ ਤੋਂ ਵਿਰਾਟ ਨਾਲ ਜੋੜਦਾ ਹੈ ਉਹ ਸਾਇੰਸ ਹੈ ਫਾਰਮੂਲੇ ਨੇ
ਤੁਸੀਂ ਇਸ ਤਰ੍ਹਾਂ ਬੈਠੋਗੇ, ਤੁਸੀਂ ਇਸ ਤਰ੍ਹਾਂ ਧਿਆਨ ਲਾਓਗੇ, ਤੁਸੀਂ ਇਸ ਤਰ੍ਹਾਂ ਜਾਪ ਕਰੋਗੇ, ਸਾਇੰਸ ਆਫ ਵਾਈਬ੍ਰੇਸ਼ਨ ਹੈ ਜੀ, ਫੋਨੈਟਿਕਸ ਬੇਸਡ ਹੈ, ਇਹਦੇ ਅਰਥ ਕੱਢਣ ਦੀ ਲੋੜ ਨਹੀਂ। ਤੁਸੀਂ ਬਾਣੀ ਨੂੰ ਵਾਰ ਵਾਰ ਜਪਦੇ ਹੋ ਤਾਂ ਤੁਹਾਡੇ ਅੰਦਰ ਇੱਕ ਤਰ੍ਹਾਂ ਦਾ ਐਟਮੋਸਫੀਅਰ ਕ੍ਰੀਏਟ ਹੁੰਦਾ, ਤੁਹਾਡੇ ਅੰਦਰ ਇੱਕ ਤਰ੍ਹਾਂ ਦੀ ਵਾਈਬ੍ਰੇਸ਼ਨ ਕ੍ਰੀਏਟ ਹੁੰਦੀ ਹੈ। ਹੁਣ ਵਿਗਿਆਨ ਕਹਿੰਦਾ ਵੀ ਅਗਰ ਕਿਸੇ ਅਲੱਗ ਕਿਸਮ ਦੀ ਵਾਈਬ੍ਰੇਸ਼ਨ ਹੁੰਦੀ ਹੈ, ਉਹ ਤੁਹਾਡੇ ਅੰਦਰ ਤਹਿਸ ਨਹਿਸ ਕਰਦੀ ਹੈ, ਉਹ ਸ੍ਰਿਸ਼ਟੀ ਦੇ ਅੰਦਰ ਤਹਿਸ ਨਹਿਸ ਕਰਦੀ ਹੈ। ਕੁਛ ਵਾਈਬ੍ਰੇਸ਼ਨਸ ਅਈਆਂ ਨੀਆਂ ਵੀ ਨੇ ਜਿਹੜੀਆਂ ਤੁਹਾਡੇ ਅੰਦਰ ਹਾਰਮੋਨੀ ਪੈਦਾ ਕਰਦੀਆਂ ਨੇ। ਤਾਂ ਜਿਸ ਨੂੰ ਤੁਸੀਂ ਜਿੰਨੇ ਵੀ ਧਾਰਮਿਕ ਗ੍ਰੰਥ ਮੰਨਦੇ ਹੋ, ਉਹ ਪਰਮਾਤਮਾ ਵੱਲੋਂ ਦਿੱਤੇ ਹੋਏ ਸੰਦੇਸ਼ ਸਾਡੇ ਗੁਰੂਆਂ ਦੇ ਮੁਖਾਰਬਿੰਦ ਤੋਂ ਸਾਡੇ ਤੱਕ ਪਹੁੰਚੇ ਨੇ, ਪਰ ਉਹਨਾਂ ਦਾ ਅਲੱਗ ਅਲੱਗ ਲੈਬੋਰਟਰੀਜ਼ 'ਚ ਪ੍ਰਯੋਗ ਹੋਇਆ, ਉਹਨਾਂ ਦੇ ਉਚਾਰਨ ਨਾਲ ਇੱਕ ਹਾਰਮੋਨੀਅਸ ਡਿਵੈਲਪਮੈਂਟ ਹੁੰਦੀ ਹੈ ਤੁਹਾਡੇ ਬੋਡੀ ਦੇ ਅੰਦਰ ਔਰ ਤੁਹਾਡੇ ਆਲੇ ਦੁਆਲੇ 'ਚ। ਉਹ ਸ੍ਰਿਸ਼ਟੀ ਨੂੰ ਤੁਹਾਡੇ ਨਾਲ, ਤੁਹਾਨੂੰ ਪ੍ਰਕਿਰਤੀ ਔਰ ਪਰਮਾਤਮਾ ਦੇ ਨਾਲ ਜੋੜਨ 'ਚ ਸਹਾਈ ਹੁੰਦੀ ਹੈ। ਤੋ ਇਸ ਤਰ੍ਹਾਂ ਮੈਂ ਸਮਝਦਾ ਵੀ ਜਿੰਨੇ ਵੀ ਧਰਮ ਨੇ, ਇਹ ਇੱਕ ਤਰ੍ਹਾਂ ਦਾ ਵਿਗਿਆਨ ਨੇ ਜੋ ਤੁਹਾਡੀ ਸਾਈਕੀ ਦਾ ਵਿਸਤਾਰ ਕਰਕੇ ਤੁਹਾਨੂੰ ਪਰਮਾਤਮਾ ਨਾਲ ਜੋੜਦੇ ਨੇ, ਤੁਹਾਨੂੰ ਸ਼ੂਦਰ ਤੋਂ ਵਿਰਾਟ ਬਣਾਉਂਦੇ ਨੇ। ਇੱਕ ਬੜਾ ਬਹੁਤ ਹੀ ਵੱਡਾ ਸਵਾਲ ਹਰ ਇਨਸਾਨ ਦੇ ਮਨ ਵਿੱਚ ਆਉਂਦਾ ਹੈ ਕਿ ਹਰ ਇੱਕ ਧਰਮ ਦੇ ਵਿੱਚ ਸਾਇੰਸ ਹੈ ਅਗਰ ਤਾਂ ਉਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਸਵੇਰੇ ਜਿਹੜਾ ਧਿਆਨ ਕਰਨਾ, ਰੱਬ ਨੂੰ ਯਾਦ ਕਰਨਾ ਬਹੁਤ ਹੀ ਚੰਗਾ ਹੈ, ਅਤੇ ਕਈ ਲੋਕ ਕਹਿੰਦੇ ਨੇ ਕਿ ਇਸਦਾ ਕੋਈ ਸਾਇੰਟੀਫਿਕ ਰੀਜ਼ਨ ਨਹੀਂ, ਤੁਸੀਂ ਕੀ ਸੋਚਦੇ ਹੋ? ਨਹੀਂ, ਬਹੁਤ ਜ਼ਿਆਦਾ ਸਾਇੰਟੀਫਿਕ ਜੀ, ਸਾਡੇ ਪੰਜ ਐਲੀਮੈਂਟ ਨੇ ਜਿਹਨਾਂ ਨੂੰ ਜਿਹਦੇ 'ਚ ਤੁਹਾਡੀ ਸਾਈਕੀ ਨੂੰ ਵੰਡਿਆ ਗਿਆ, ਜਿਹਦੇ 'ਚ ਤੁਹਾਡਾ ਜਿਹੜਾ ਈਥਰ ਤੱਤਵ ਹੈ, ਈਥਰ ਐਲੀਮੈਂਟ ਹੈ ਜਿਹਨੂੰ ਤੁਸੀਂ ਆਕਾਸ਼ ਤੱਤਵ ਵੀ ਕਹਿੰਦੇ ਹੋ, ਇਹ ਸਵੇਰੇ ਬ੍ਰਹਮ ਮੁਹੂਰਤ ਬਹੁਤ ਸਟਰੋਂਗ ਹੁੰਦਾ ਜੀ, ਔਰ ਆਕਾਸ਼ ਤੱਤਵ ਇੱਕ ਐਸਾ ਐਲੀਮੈਂਟ ਹੈ ਜਿਹਦੇ ਨਾਲ ਤੁਸੀਂ ਕਿਸੇ ਤੀਸਰੀ ਦੁਨੀਆ ਦੇ ਵੱਲ ਜੁੜ ਸਕਦੇ ਹੋ, ਆਪਣੇ ਸਾਈਕੀ ਨੂੰ ਪਰਮਾਤਮਾ ਦੇ ਨਾਲ ਜੋੜ ਸਕਦੇ ਹੋ, ਉਹਦੇ 'ਚ ਸਹਾਇਕ ਹੁੰਦਾ। ਵੈਰੀ ਸਿੰਪਲ। ਜਿਸ ਤਰ੍ਹਾਂ ਕਿ 84 ਲੱਖ ਜੂਨ ਦੀ ਗੱਲ ਕੀਤੀ ਜਾਂਦੀ ਹੈ, ਇਨਸਾਨ ਨੂੰ ਤੁਸੀਂ ਜਿਹੜਾ ਇਨਸਾਨ ਜਨਮ ਮਿਲਦਾ ਕਿਸ ਤਰ੍ਹਾਂ ਮਿਲਦਾ ਅਤੇ ਉਸਨੂੰ ਕੀ ਕਰਨਾ ਚਾਹੀਦਾ ਹੈ ਜਦੋਂ ਇਨਸਾਨੀਅਤ ਦੇ ਵਿੱਚ ਆਉਂਦਾ, ਕੀ ਉਹਦੀਆਂ ਡਿਊਟੀਜ਼ ਹੈ? ਜਦ ਤੱਕ ਜੋ ਵੀ ਗ੍ਰੰਥਾਂ ਦਾ ਅਧਿਐਨ ਤੁਸੀਂ ਕਰਦੇ ਹੋ, ਬਹੁਤ ਕਿਤਾਬਾਂ ਬਹੁਤ ਗ੍ਰੰਥ ਇਸ 'ਤੇ ਲਿਖੇ ਗਏ ਨੇ ਜੀ, ਪਰ ਇਹਦੇ 'ਤੇ ਰਿਸਰਚ ਵੀ ਹੋਈ ਹੈ। ਪਹਿਲਾਂ ਮਹਾਂਪੁਰਸ਼ਾਂ ਨੇ ਜੋ ਉਹਦੇ 'ਤੇ ਕਿਹਾ, ਲੇਕਿਨ ਸਾਡੀ ਸਮੱਸਿਆ ਇਹ ਹੁੰਦੀ ਹੈ ਵੀ ਅਸੀਂ ਉਦੋਂ ਤੱਕ ਉਸ ਚੀਜ਼ ਨੂੰ ਪ੍ਰਮਾਣਿਤ ਨਹੀਂ ਮੰਨਦੇ ਜਦ ਤੱਕ ਉਹਦਾ ਪੈਥੋਲੋਜੀਕਲ ਕੰਮ ਹੋ ਕੇ ਸਾਡੇ 'ਤੇ ਸਟੈਂਪ ਹੋ ਕੇ ਮੂਹਰੇ ਨਹੀਂ ਆਉਂਦੇ। ਸਾਡੀ ਸਮੱਸਿਆ ਹੈ, ਸਾਡੀ ਕੋਈ ਵੀ ਸਾਇੰਸ ਅੱਜ ਕਿਸੇ ਅਗਰ ਤਰੱਕੀਸ਼ੁਦਾ ਮੁਲਕ 'ਚੋਂ ਸਟੈਂਪ ਹੋ ਕੇ ਆਉਂਦੀ ਹੈ ਤਾਂ ਅਸੀਂ ਸਮਝਦੇ ਹਾਂ ਵੀ ਠੀਕ ਹੈ, ਫਿਰ ਅਸੀਂ ਉਹਨਾਂ ਬਜ਼ੁਰਗਾਂ ਨੂੰ ਮੰਨਦੇ ਹਾਂ ਵੀ ਇਹ ਠੀਕ ਨੇ। ਮੈਂ ਸਮਝਦਾ ਵੀ ਜੋ 84 ਲੱਖ ਜੋਨੀ ਹੈ ਉਹ ਬਿਲਕੁਲ ਠੀਕ ਹੈ, ਸ੍ਰਿਸ਼ਟੀ ਦੇ ਅਨੁਕੂਲ ਹੈ। ਤੁਹਾਨੂੰ ਬਹੁਤ ਵੱਡਾ ਐਕਸਪੀਰੀਅੰਸ ਦੇਣ ਵਾਸਤੇ ਪਰਮਾਤਮਾ ਨੇ ਤੁਹਾਡੇ ਸਰੀਰ ਨੂੰ, ਤੁਹਾਡੀ ਆਤਮਾ ਨੂੰ ਅਲੱਗ ਅਲੱਗ ਤਰ੍ਹਾਂ ਦੀਆਂ ਸ਼੍ਰੇਣੀਆਂ 'ਚੋਂ ਕੱਢ ਕੇ ਤੁਹਾਨੂੰ ਇਹ ਸਰੀਰ ਦਿੱਤਾ, ਔਰ ਅੱਜ ਇਹਦੇ ਬਹੁਤ ਯਾਨੀ ਪਿਛਲੇ 20-22 ਸਾਲ ਤੋਂ ਇਸ 'ਤੇ ਰਿਸਰਚ ਚੱਲ ਰਹੀ ਹੈ ਔਰ ਕਾਫੀ ਹੱਦ ਤੱਕ ਉਹ ਕਾਮਯਾਬ। ਮੈਂ ਇਹਦਾ ਖੁਦ ਵਿਟਨੈਸ ਹਾਂ। ਪਾਸਟ ਲਾਈਫ ਰਿਗਰੈਸ਼ਨ ਇਜ਼ ਆਲਸੋ ਵਨ ਆਫ ਦਾ ਟੈਕਨੀਕਸ, ਵਨ ਆਫ ਦਾ ਟੈਕਨੀਕਸ। ਤੁਹਾਨੂੰ ਗਹਿਨ ਨਿਦਰਾ 'ਚ ਲਿਜਾ ਕੇ ਤੁਹਾਡੀ ਜਿਹੜਾ ਪੈਸਿਵ ਮੈਮਰੀ ਹੈ ਉਹਨੂੰ ਐਕਟੀਵੇਟ ਕੀਤਾ ਜਾਂਦਾ। ਤੁਸੀਂ ਆਪ ਪ੍ਰੈਕਟਿਸ ਕੀਤਾ ਨਹੀਂ ਕੀਤੀ ਹੈ ਅਤੇ ਉਹ ਜੋ ਜੋ ਤੁਹਾਡਾ ਹੋਲਡ ਸਟਰੋਂਗ ਹੁੰਦਾ ਆਪਣੀ ਸਾਈਕੀ 'ਤੇ, ਤੁਸੀਂ ਉਹਨਾਂ ਪਿੱਛੇ ਮੁੜਦੇ ਚਲੇ ਜਾਂਦੇ। ਤਾਂ ਇਹ ਵੀ ਸਥਿਤੀ ਬਹੁਤ ਲੋਕਾਂ 'ਚ ਆਈ ਹੈ ਵੀ ਅਗਰ ਉਹਨਾਂ ਨੇ ਕਿਸੇ ਜਾਨਵਰ ਦਾ ਜੀਵਨ ਜਿਉਇਆ ਹੈ ਤਾਂ ਉਹਨੂੰ ਉਹਦੇ ਪ੍ਰਮਾਣ ਮਿਲਣਗੇ। ਤਾਂ ਅੱਜ ਵਿਗਿਆਨ ਸਾਡੇ ਸ਼ਾਸਤਰਾਂ 'ਚ ਲਿਖਿਆ ਹੈ ਵੀ ਜੋ ਵੀ ਤੁਸੀਂ ਕਰਦੇ ਹੋ ਪਰਮਾਤਮਾ ਉਹਨੂੰ ਦੇਖਦਾ ਹੈ ਜੀ। ਹੁਣ ਇਹ ਸਿੰਬੋਲਿਕ ਹੈ, ਇਹ ਤੁਹਾਡਾ ਇੱਕ ਐਸਾ ਸਿਸਟਮ ਹੈ ਜਿਵੇਂ ਤੁਹਾਡੇ ਕੰਪਿਊਟਰ 'ਚ ਹਰ ਚੀਜ਼ ਤੁਹਾਡੀ ਚਿਪ 'ਚ ਰਿਕਾਰਡ ਹੁੰਦੀ ਹੈ। ਇਹ ਵੀ ਤੁਹਾਡੀ ਮਸ਼ੀਨ ਹੈ, ਸੁਪਰਬ ਮਸ਼ੀਨ ਹੈ ਜਿਹਨੂੰ ਅੱਜ ਤੱਕ ਲੋਕ ਸਮਝ ਨਹੀਂ ਸਕੇ, ਮਹਾਂਪੁਰਸ਼ਾਂ ਨੇ ਸਮਝਿਆ ਜੀ। ਇਹ ਤੁਹਾਡੀ ਹਰੇਕ ਐਕਟੀਵਿਟੀ ਨੂੰ ਨੋਟ ਕਰਦੀ, ਮੋਨੀਟਰ ਕਰਦੀ ਹੈ। ਤੁਹਾਡੇ ਕਰਮਾਂ ਦੇ ਆਧਾਰ 'ਤੇ ਨੈਗੇਟਿਵਿਟੀ ਪੋਜ਼ਿਟਿਵਿਟੀ ਫਿਲਟਰ ਹੁੰਦੀ ਹੈ, ਜਿਹੇ ਜੋ ਤੁਹਾਡੇ ਕਰਮ ਹੁੰਦੇ ਨੇ ਉਹੀ ਜੀ ਸਟੇਟ ਆਫ ਅਫੇਅਰ ਤੁਹਾਨੂੰ ਅਗਲੇ ਜਨਮ 'ਚ ਮਿਲਦੀ ਹੈ। ਜਿਹੜਾ ਜਨਮ ਇਹ ਹੈ, ਯੂ ਕੈਨ ਕੰਸੀਡਰ ਇਟ ਦਾ ਵਨ ਵਾਲੀਅਮ ਆਫ ਦਾ ਹੋਲ ਬੁੱਕ ਜੀ, ਦਿਸ ਇਜ਼ ਨੋਟ ਦਾ ਟੋਟਲ ਲਾਈਫ ਜੀ। ਸੋ ਅਸੀਂ ਇਸ ਜਨਮ 'ਚ ਕਿਹੋ ਜਿਹੇ ਕੰਮ ਕੀਤੇ, ਬਜ਼ੁਰਗਾਂ ਨੇ ਕਿਹਾ ਜਾਗਦੇ ਹੋਏ ਜਿਉਂ, ਜਾਗਦੇ ਹੋਏ ਕ੍ਰਿਤ ਕਰੋ। ਇਹਦਾ ਮਤਲਬ ਇਹ ਨਹੀਂ ਤੁਸੀਂ ਨੀਂਦ 'ਚ ਉੱਠ ਕੇ ਜਾਗਦੇ ਹੋਏ, ਮਤਲਬ ਟੋਟਲ ਅਵੇਅਰਨੈਸ ਜੀ। ਤੁਹਾਡਾ ਮਨ ਇੱਕ ਐਸਾ ਜੱਜ ਹੈ ਜੋ ਤੁਹਾਨੂੰ ਇਸ ਚੀਜ਼ ਬਾਰੇ ਬਿਲਕੁਲ ਆਦੇਸ਼ ਦਿੰਦਾ ਵੀ ਤੁਸੀਂ ਇਹ ਠੀਕ ਕਰ ਰਹੇ ਜਾਂ ਨਹੀਂ ਠੀਕ ਕਰ ਰਹੇ। ਤੁਸੀਂ ਇਹਨੂੰ ਉਦਾਹਰਣ ਦੇ ਤੌਰ 'ਤੇ ਆਪਣੇ ਅੰਦਰ ਸੋਚ ਕੇ ਦੇਖੋ ਵੀ ਮੈਂ ਅੱਜ ਚੋਰੀ ਕਰਨੀ, ਤੁਹਾਡੇ ਮਨ ਦਾ ਪਹਿਲਾ ਰਿਐਕਸ਼ਨ ਹੋਊਗਾ ਵੀ ਮਾੜੀ ਗੱਲ ਹੈ ਜੀ। ਅਗਰ ਅਵੇਅਰਫੁਲ ਹੋਣ ਦਾ ਮਤਲਬ ਇਹ ਹੈ ਵੀ ਤੁਸੀਂ ਆਪਣੇ ਮਨ ਦੇ ਨਾਲ ਬਹੁਤ ਸਜਗ ਹੋ, ਤੁਸੀਂ ਉਹਨੂੰ ਸੁਣਦੇ ਹੋ, ਪਰ ਅਗਰ ਉਹ ਤੁਹਾਨੂੰ ਗਾਈਡ ਕਰਦਾ ਹੈ, ਠੀਕ ਗਾਈਡ ਕਰਦਾ ਹੈ, ਤੁਸੀਂ ਉਹਦੇ 'ਤੇ ਅਮਲ ਕਰਦੇ ਹੋ, ਇਸ ਤਰ੍ਹਾਂ ਤੁਸੀਂ ਪੋਜ਼ਿਟਿਵਿਟੀ ਦਾ ਵਿਸਤਾਰ ਕਰਦੇ ਹੋ ਜੀ। ਤਾਂ ਮੈਂ ਬਿਲਕੁਲ ਇਸ ਚੀਜ਼ ਨਾਲ ਸਹਿਮਤ ਹਾਂ ਵੀ ਜੋ ਸਾਡੇ ਬਜ਼ੁਰਗਾਂ ਨੇ ਪਰ ਜੋ ਸਾਇੰਸਦਾਨਾਂ ਨੇ ਇਸ 'ਤੇ ਰਿਸਰਚ ਕੀਤੀ ਹੈ ਉਹ ਚੱਲ ਰਹੀ ਹੈ, ਸ਼ਲਾਘਾਯੋਗ।
ਤੇ ਜਿਸ ਤਰ੍ਹਾਂ ਕਿ ਤੁਸੀਂ ਗੱਲਬਾਤ ਕੀਤੀ ਕਿ ਇਹ ਸਭ ਕੁਝ ਪੋਸੀਬਲ ਹੈ ਤੇ ਪਾਸਟ ਲਾਈਫ ਰਿਗਰੈਸ਼ਨ ਦੇ ਵਿੱਚ ਵੀ ਤੁਸੀਂ ਆਪ ਵੀ ਐਕਸਪੀਰੀਅੰਸ ਕੀਤਾ ਤੇ ਇੱਕ ਜਿਹੜੀ ਗੱਲ ਅੱਜ ਕੱਲ ਵੀ ਸੋਸ਼ਲ ਮੀਡੀਆ ਤੇ ਕਾਫੀ ਚਰਚਿਤ ਹੈ ਲੋਕਾਂ ਦੇ ਮਨ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਇੱਕ ਕੁਐਸਚਨ ਹੈ ਕਿ ਰੂਹ ਹੁੰਦੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਯੋਗ ਇਸ ਚੀਜ਼ ਨੂੰ ਮੰਨਦਾ ਹੈ ਜੀ ਜਿੰਨੇ ਮਹਾਂਪੁਰਸ਼ਾਂ ਨੇ ਤਪ ਕੀਤੇ ਤਪੱਸਿਆ ਕੀਤੀ ਧਿਆਨ ਲਾਏ ਉਹਨਾਂ ਨੇ ਦੇਖਿਆ ਵੀ ਇਹ ਜਿਹੜਾ ਸਾਡਾ ਸਰੀਰ ਹੈ ਇਹ ਸਾਡਾ ਜੋ ਹੈ ਪੋਜ਼ਿਟਿਵ ਬਾਡੀ ਹੈ ਜਿਹੜੀਆਂ ਇਹਦੇ ਅੰਦਰ ਹੋਰ ਬਾਡੀਜ਼ ਨੇ ਇਥਰਿਕ ਬਾਡੀਜ਼ ਨੇ ਉਹ ਸੂਕਸ਼ਮ ਸਰੀਰ ਨੇ ਇਸ ਕਰਕੇ ਇਹ ਇਹਦਾ ਜਿਹੜੀ ਇਹ ਬਾਡੀ ਹੈ ਇਹ ਤੁਹਾਡੇ ਸੂਕਸ਼ਮ ਸਰੀਰ ਦਾ ਕੈਰੀਅਰ ਹੈ ਯੂ ਕੈਨ ਬੀ ਟਰਾਂਸਪੋਰਟਡ ਥਰੂ ਯੋਰ ਕੈਰੀਅਰ ਟਰਾਂਸਪੋਰਟੇਸ਼ਨ ਜਿਹੜੀ ਤੁਹਾਡੀ ਪੋਸੀਬਲ ਹੈ ਉਹ ਇਸ ਬਾਡੀ ਦੇ ਥਰੂ ਹੈ ਤੁਸੀਂ ਕਿਸੇ ਵੀ ਆਪਣੇ ਅਗਰ ਕਰਮ ਨੂੰ ਪ੍ਰੈਕਟੀਕਲ ਸ਼ੇਪ ਦੇਣੀ ਹੈ ਤਾਂ ਤੁਹਾਨੂੰ ਉਹਦੇ ਵਾਸਤੇ ਸਥੂਲ ਕਾਇਆ ਦੀ ਜ਼ਰੂਰਤ ਹੈ ਜੀ ਤਾਂ ਜਦ ਇਹ ਨਿਸ਼ਕ੍ਰਿਯ ਹੋ ਜਾਂਦਾ ਹੈ ਜਦ ਇਹ ਆਪਣੀ ਸ਼ਮਤਾ ਖੋ ਦਿੰਦਾ ਹੈ ਤਾਂ ਉਹ ਰੂਹ ਇਸ ਨੂੰ ਚੇਂਜ ਕਰਕੇ ਦੂਸਰੀ ਬਾਡੀ 'ਚ ਚਲੀ ਜਾਂਦੀ ਹੈ ਸਾਇੰਸ ਇਸ ਚੀਜ਼ ਨੂੰ ਪ੍ਰੂਵ ਕਰਦੀ ਹੈ ਸਾਡੇ ਮਹਾਂਪੁਰਸ਼ਾਂ ਨੇ ਤੈਨੂੰ ਬਹੁਤ ਪਹਿਲਾਂ ਇਸ ਬਾਰੇ ਬਹੁਤ ਗੱਲ ਕੀਤੀ ਬੜੀ ਡਿਟੇਲ 'ਚ ਗੱਲਾਂ ਕੀਤੀਆਂ ਹੋਈਆਂ ਜੀ ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਚਲੋ ਰੂਹ ਦੀ ਆਪਾਂ ਗੱਲ ਜਦੋਂ ਹੁਣ ਤੁਸੀਂ ਕਿਹਾ ਕਿ ਮੰਨ ਲਿਆ ਕਿ ਰੂਹ ਹੁੰਦੀ ਹੈ ਫਿਰ ਉਸ ਤੋਂ ਬਾਅਦ ਜੇ ਕਹਿੰਦੇ ਕਿ ਜਨਮਾਂ ਜਨਮਾਂ ਦੇ ਚੱਕਰ ਤੋਂ ਬਚਿਆ ਜਾ ਸਕਦਾ ਹੈ ਉਹ ਕੀ ਇੱਕ ਸੰਤ ਹੀ ਬਚ ਸਕਦੇ ਹਾਂ ਕਿ ਆਮ ਬੰਦਾ ਵੀ ਉਸਨੂੰ ਆਪਣਾ ਰੱਬ ਦਾ ਨਾਮ ਜਪ ਕੇ ਬਚਿਆ ਬਚ ਸਕਦਾ ਉਸ ਤੋਂ ਮੈਂ ਤੁਹਾਨੂੰ ਇਹ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਜਿੱਥੋਂ ਤੱਕ ਸੰਤ ਦੀ ਡੈਫੀਨੇਸ਼ਨ ਹੈ ਜੋ ਵੀ ਬੰਦਾ ਪਰਮਾਤਮਾ ਨਾਲ ਜੁੜਨ ਦਾ ਪ੍ਰਯਾਸ ਕਰਦਾ ਹੈ ਜੀ ਜੋ ਵੀ ਉਹਦੇ ਵਾਸਤੇ ਕੰਮ ਕਰਦਾ ਹੈ ਉਹ ਸੰਤ ਹੈ ਠੀਕ ਹੈ ਉਹਦੇ 'ਚ ਕੁਛ ਜ਼ਿਆਦਾ ਪੜ੍ਹੇ ਲਿਖੇ ਕੁਛ ਸਟੂਡੈਂਟ ਕੈਟਾਗਰੀ ਦੇ ਹੋ ਸਕਦੇ ਨੇ ਪਰ ਜਿਸ ਮਾਰਗ 'ਤੇ ਮੈਂ ਤੁਸੀਂ ਕਦੇ ਵੀ ਇਹ ਨਹੀਂ ਕਹਿ ਸਕਦੇ ਵੀ ਜਿਹੜਾ ਬੰਦਾ 10 ਚੋਰੀਆਂ ਕਰਦਾ ਹੈ ਉਹੀ ਪਹੁੰਚਿਆ ਹੋਇਆ ਚੋਰ ਹੈ ਜਿਹੜਾ ਪਹਿਲਾਂ ਜਿਹਨੇ ਪਹਿਲੀ ਚੋਰੀ ਕੀਤੀ ਉਹ ਵੀ ਚੋਰ ਹੈ ਤਾਂ ਜਿਸ ਬੰਦੇ ਨੇ ਚੰਗਾ ਐਕਟ ਕੀਤਾ ਹੈ ਪਰ ਉਹਦੀ ਸਾਈਕੀ ਉਹਦੀ ਜਿਹੜੀ ਅੰਦਰਲੀ ਚੇਤਨਾ ਹੈ ਉਹ ਚੰਗੇ ਪਾਸੇ ਨੂੰ ਤੁਰਦੀ ਹੈ ਮੈਂ ਸਮਝਦਾ ਹਾਂ ਸੰਤਾਂ ਦੇ ਰਾਹ 'ਤੇ ਤੁਰਦਾ ਜੀਸਸ ਸੰਤ ਇਸ ਨੂੰ ਤੁਸੀਂ ਕਿਸੇ ਬਾਣੀ ਦੇ ਵਿੱਚ ਨਹੀਂ ਲਪੇਟ ਸਕਦੇ ਇਹਨੂੰ ਤੁਸੀਂ ਡਿਫਾਈਨ ਕਿਸੇ ਪਰਟੀਕੁਲਰ ਸ਼ੇਪ ਔਰ ਪਰਟੀਕੁਲਰ ਪਹਿਰਾਵੇ ਨਾਲ ਨਹੀਂ ਕਰ ਸਕਦੇ ਇਹ ਅੰਦਰ ਦੀ ਯਾਤਰਾ ਹੈ ਅੰਦਰ ਦਾ ਵਿਸਤਾਰ ਹੈ ਪਰ ਉਹਦੀ ਪ੍ਰਤੀਤੀ ਤੁਹਾਨੂੰ ਉਹਦੇ ਚਿਹਰੇ ਤੋਂ ਹੁੰਦੀ ਹੈ ਜੀ ਜਿਸ ਤਰ੍ਹਾਂ ਕਿ ਇੰਨੀ 800 ਕਰੋੜ ਬੰਦਾ ਇੰਨੀ ਪਾਪੂਲੇਸ਼ਨ ਹੈ ਹਰ ਬੰਦਾ ਡਿਪਰੈਸ਼ਨ ਦੇ ਵਿੱਚ ਹੈ ਕੀ ਤੁਸੀਂ ਇਸ ਨੂੰ ਕੌਜ਼ ਮੰਨਦੇ ਹੋ ਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਸਤਯੁਗ ਕਲਯੁਗ ਦੀ ਗੱਲ ਕੀਤੀ ਜਾਂਦੀ ਹੈ ਕਿ ਕਲਯੁਗ ਵੀ ਕੌਜ਼ ਹੋ ਸਕਦਾ ਹੈ ਮੈਂ ਸਮਝਦਾ ਕੋਈ ਯੁੱਗ ਕੌਜ਼ ਨਹੀਂ ਹੁੰਦਾ ਅਸੀਂ ਆਪਣੇ ਆਪ ਨੂੰ ਉਸ ਟਾਈਮ ਦੇ ਮੁਤਾਬਕ ਪ੍ਰਪੇਅਰ ਨਹੀਂ ਕਰਦੇ ਜੀ ਇਸ ਕਰਕੇ ਅਗਰ ਤੁਸੀਂ ਇਹ ਸੋਚੋ ਵੀ ਤੁਸੀਂ ਇਸ ਡਿਪਰੈਸ਼ਨ ਤੋਂ ਬਚਣ ਦੇ ਮਾਰੇ ਤੁਸੀਂ ਜੰਗਲ 'ਚ ਜਾ ਕੇ ਬੈਠ ਦਿਓ ਤੁਸੀਂ ਨਦੀ ਕਿਨਾਰੇ ਜਾ ਕੇ ਬੈਠ ਦਿਓ ਇਟ ਇਜ਼ ਨੋਟ ਪੋਸੀਬਲ ਜੀ ਤੁਸੀਂ ਅਣਹੋਣੀ ਗੱਲ ਕਰਦੇ ਹੋ ਜ਼ਿੰਦਗੀ ਦਾ ਜੋ ਰੁਝਾਨ ਹੈ ਉਹ ਅੱਗੇ ਵੱਲ ਨੂੰ ਹੈ ਪਰਮਾਤਮਾ ਨੇ ਤੁਹਾਨੂੰ ਨੇਤਰ ਅੱਗੇ ਵੱਲ ਨੂੰ ਦਿੱਤੇ ਪਰਮਾਤਮਾ ਨੇ ਤੁਹਾਨੂੰ ਚੱਲਣ ਦੀ ਜਿਹੜੀ ਪ੍ਰਕਿਰਿਆ ਸਮਝਾਈ ਗੋਡਿਆਂ ਦਾ ਜੋ ਮੋੜ ਹੈ ਉਹ ਅੱਗੇ ਵੱਲੋਂ ਹੈ ਤੁਸੀਂ ਪਿੱਛੇ ਨੂੰ ਤੁਰ ਸਕਦੇ ਹੋ ਪਰ ਓਨੀ ਫਾਸਟ ਨਹੀਂ ਜਿੰਨਾ ਅੱਗੇ ਤੁਰ ਸਕਦੇ ਤੁਹਾਡੇ ਹੱਥਾਂ ਦੀ ਜੋ ਮੂਵਮੈਂਟ ਹੈ ਉਹ ਅੱਗੇ ਵੱਲ ਬਣਤਰ ਹੈ ਜੋ ਮਸ਼ੀਨਰੀ ਅਸੀਂ ਬਣਾਈ ਉਹਦੇ 'ਚ ਤੁਸੀਂ ਅਗਰ 6 ਗੇਅਰ ਦਿੱਤੇ ਨੇ ਤਾਂ 5 ਅੱਗੇ ਜਾਣ ਵਾਸਤੇ 1 ਪਿੱਛੇ ਦੈਟ ਮੇਬੀ ਫੋਰ ਦ ਰੈਫਰੈਂਸ ਵੀ ਅਸੀਂ ਪਿੱਛੇ ਥੋੜ੍ਹਾ ਜਿਹਾ ਦੇਖ ਸਕੀਏ ਵੀ ਅਸੀਂ ਪਾਸਟ 'ਚ ਕੀ ਸੀ ਅਤੇ ਅੱਗੇ ਨੂੰ ਆਪਣਾ ਗੋਲ ਨਿਰਧਾਰਿਤ ਕਰ ਸਕੀਏ ਅਗਰ ਅੱਜ ਦਾ ਆਦਮੀ ਟੈਂਸ ਹੈ ਤਾਂ ਇਹ ਉਹਦੀ ਪ੍ਰੋਬਲਮ ਹੈ ਵੀ ਉਹ ਜੋ ਕੰਮ ਉਹਨੂੰ ਕਰਨੇ ਚਾਹੀਦੇ ਹੈ ਉਹ ਨਹੀਂ ਕਰ ਰਿਹਾ ਉਹ ਪ੍ਰਚੁਰ ਮਾਤਰਾ 'ਚ ਭਰਪੂਰ ਮਾਤਰਾ 'ਚ ਟੈਕਨੋਲੋਜੀ ਦਾ ਪ੍ਰਯੋਗ ਕਰਦਾ ਹੈ ਟੈਕਨੋਲੋਜੀ ਉਹਦੇ ਸਰੀਰ 'ਤੇ ਉਹਦੇ ਦਿਮਾਗ 'ਤੇ ਹਾਵੀ ਹੁੰਦੀ ਹੈ ਜਿਹਨੂੰ ਬੈਲੈਂਸ ਕਰਨ ਵਾਸਤੇ ਉਹਨੂੰ ਪਾਣੀ ਦਾ ਪਾਠ ਉਹਨੂੰ ਯੋਗ ਉਹਨੂੰ ਧਿਆਨ ਮੈਡੀਟੇਸ਼ਨ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਤਾਂ ਕਿ ਜੋ ਉਹਦੀ ਚਿੱਤ 'ਤੇ ਬੇਮਤਲਬ ਦਾ ਗਾਰਬੇਜ ਇਕੱਠਾ ਹੋਇਆ ਉਹ ਪ੍ਰਾਣਾਯਾਮ ਦੇ ਥਰੂ ਯੋਗ ਦੇ ਥਰੂ ਧਿਆਨ ਦੇ ਥਰੂ ਜਪ ਦੇ ਥਰੂ ਉਹਨੂੰ ਪਰੇ ਕਰ ਸਕੇ ਹਲਕਾ ਫੁਲਕਾ ਫੀਲ ਕਰ ਸਕੇ ਪ੍ਰੋਬਲਮ ਇਹ ਹੈ ਤੁਸੀਂ ਟੈਕਨੋਲੋਜੀ ਦਾ ਤਾਂ ਭਰਪੂਰ ਮਾਤਰਾ 'ਚ ਪ੍ਰਯੋਗ ਕਰਨ ਨੂੰ ਤਿਆਰ ਹੋ ਲੇਕਿਨ ਤੁਸੀਂ ਉਹਨੂੰ ਬੈਲੈਂਸ ਕਰਨ ਵਾਸਤੇ ਧਿਆਨ ਕਰਨ ਵਾਸਤੇ ਤਿਆਰ ਅਤੇ ਤੁਹਾਡੀ ਪ੍ਰੋਬਲਮ ਹੈ ਇਹ ਨਾ ਸਮੇਂ ਦੀ ਪ੍ਰੋਬਲਮ ਹੈ ਨਾ ਬਜ਼ੁਰਗਾਂ ਦੀ ਪ੍ਰੋਬਲਮ ਹੈ ਜੀ ਜਿਸ ਤਰ੍ਹਾਂ ਕਿ ਬਹੁਤ ਵੱਡਾ ਇੱਕ ਕੁਐਸਚਨ ਮਨ ਦੇ ਵਿੱਚ ਆ ਰਿਹਾ ਕਿ ਜਿਸ ਤਰ੍ਹਾਂ ਕਿ ਲੋਕ ਡਿਪਰੈਸ਼ਨ ਦੇ ਵਿੱਚ ਨੇ ਇਸ ਕਾਰਨ ਐਸਟ੍ਰੋਲੋਜੀ ਦਾ ਬਹੁਤ ਜ਼ਿਆਦਾ ਸਹਾਰਾ ਲੈ ਰਹੇ ਨੇ ਕੀ ਇਹਦਾ ਬਦਲ ਹੈਗਾ ਕਿ ਰੱਬ ਦੇ ਨਾਂ ਨੂੰ ਯਾਦ ਕਰਕੇ ਹੀ ਇਹਨਾਂ ਜਿਹੜੀਆਂ ਉਲਝਣਾਂ ਨੇ ਇਹਨਾਂ ਜਿਹੜੇ ਦੁੱਖ ਨੇ ਜ਼ਿੰਦਗੀ ਦੇ ਵਿੱਚੋਂ ਪਾਰ ਲੰਘਿਆ ਜਾ ਸਕਦਾ ਇੱਕ ਚੀਜ਼ ਨੂੰ ਬੜਾ ਧਿਆਨ ਨਾਲ ਸਮਝਣਾ ਪਊਗਾ ਜੀ ਜੋ ਵੀ ਚੀਜ਼ਾਂ ਇਸ ਵਿਸ਼ਵ 'ਚ ਸੰਸਾਰ 'ਚ ਡਿਵੈਲਪ ਹੋਈਆਂ ਜਿਹਨਾਂ 'ਤੇ ਥੋਰੋ ਰਿਸਰਚ ਹੋਈ ਸਾਡੇ ਮਹਾਂਪੁਰਸ਼ਾਂ ਦੁਆਰਾ ਅਗਰ ਸਾਡਾ ਗਿਆਨ ਉਹਦੇ ਪ੍ਰਤੀ ਭਰਪੂਰ ਨਹੀਂ ਹੈ ਤਾਂ ਅਸੀਂ ਉਹ ਗ੍ਰੰਥ ਨੂੰ ਉਸ ਸਾਇੰਸ ਨੂੰ ਨਕਾਰਾ ਸਾਬਤ ਨਹੀਂ ਕਰ ਸਕਦੇ ਅਗਰ ਤੁਸੀਂ ਅੱਖਾਂ ਮੀਚ ਲਓ ਕਹਿ ਦਿਓ ਸੂਰਜ ਨਹੀਂ ਚੜ੍ਹਦਾ ਯੂ ਮੇ ਬੀ ਰਾਈਟ ਐਟ ਯੂਅਰ ਪੁਆਇੰਟ ਆਫ ਵਿਊ ਵਿਦ ਯੂਅਰ ਪੁਆਇੰਟ ਆਫ ਵਿਊ ਪਰ ਸੂਰਜ ਨਹੀਂ ਚੜ੍ਹਦਾ ਤਾਂ ਪੋਸੀਬਲ ਨਹੀਂ ਤੁਹਾਨੂੰ ਨਹੀਂ ਦੇਖਦਾ ਦੈਟ ਇਜ਼ ਯੂਅਰ ਪ੍ਰੋਬਲਮ ਇਸ ਸਾਈਕੀ ਨੂੰ
इस शरीर नूं मनुख नूं शांत रहने वास्ते, सुखी रहने वास्ते, तरक्की करने वास्ते अलग अलग सब्जेक्ट तैयार किए गए। एस्ट्रोलॉजी इज ऑल्सो वन ऑफ द पार्ट ऑफ द होल थिंग जी। नहीं, मेरा क्वेश्चन यह सीगा जी कि एस्ट्रोलॉजी है, चलो उन्हें मनन वाले भी है, मनन भी, लेकिन मेन ये है कि जिहड़ियां दुख आउंदे ने, तकलीफां आउंदियां लाइफ दे विच, ओह पार लंघ सकदा है बंदा रब नूं याद करके भी। हुण दुख दी डेफिनेशन अलग अलग है, किसी बंदे नूं ओही काम करन च बड़े सुख दी अनुभूति हुंदी है, दूसरे बंदे नूं कुछ दुख दी अनुभूति हुंदी जी। मैं समझदा भी जो पीरां फकीरां ने, बजुर्गां ने, गुरुआं ने तुहानूं मार्ग दित्ता है, उहदे नाल तुसीं अगर जीणा शुरू करदे हो, ठीक है, उन्नी इक्की हो सकदा है तुहाडा मन है, कदे कुछ खाण नूं भी दिल करदा, इह नहीं पॉसिबल है। मैं इह समझदा भी जो तुसीं खाने हो तुहानूं उहदे इफेक्ट्स नूं नलीफाई करन दी टैक्नीक आउणी चाहीदी है जी। अगर तुसीं उस ढंग नाल जीणे हो, यूर हैल्थ, बाकी कुछ बीमारियां जो प्रकृतिक तौर ते हैगियां, ਉਹ ਕਦੇ ਵੀ ਜ਼ਿੰਦਗੀ 'ਚ ਇਸ ਤਰ੍ਹਾਂ ਨਹੀਂ ਹੁੰਦਾ ਵੀ ਜਿਹੜਾ ਜ਼ਿੰਦਗੀ ਦਾ ਗ੍ਰਾਫ ਹੈ ਉਹ ਬਿਲਕੁਲ ਅਲਟਰਾ ਵੇਵ ਵਾਂਗੂ ਹੈ, ਉਹਦਾ ਬਹੁਤ ਉਚਾਈਆਂ ਉਚਾਈਆਂ ਨਾਲ ਸਿੱਧੀ ਤਾਂ ਲਾਈਨ ਵੀ ਡੈਡ ਬੋਡੀ ਸ਼ੋਅ ਕਰਦੀ ਹੈ ECG ਦੀ ਜੀ। ਜਿਸ ਤਰ੍ਹਾਂ ਕਿ ਦੁਨੀਆ ਦੇ ਵਿੱਚ ਧਰਮ ਦੇ ਨਾਮ 'ਤੇ ਲੱਖਾਂ ਹੀ ਲੋਕ ਆਪਣਾ ਆਪਣਾ ਇੱਕ ਇਹਨੂੰ ਬਿਜ਼ਨਸ ਬਣਾ ਕੇ ਬੈਠ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਹਰੇਕ ਬੰਦੇ ਨੂੰ ਜਿਉਣ ਦਾ ਖਾਣ ਦਾ ਅਧਿਕਾਰ ਹੈ, ਨਕਲੀ ਦੇ ਨਾਲ ਨਕਲ ਆਪਣੇ ਆਪ 'ਚ ਸ਼ੋਅ ਕਰਦੀ ਹੈ ਵੀ ਅਸਲ ਵੀ ਹੈ, ਅਸਲ ਹੈ। ਜੇ ਤੁਸੀਂ ਕੋਈ ਵੀ ਫਸਲ ਬੀਜ ਦਿਓ, ਅਗਰ ਤੁਸੀਂ ਕਣਕ ਬੀਜਦੇ ਹੋ ਤਾਂ ਉਹਦੇ 'ਚ ਵੀਡਸ ਪੈਦਾ ਹੋਣੇ ਸੁਭਾਵਿਕ ਨੇ, ਔਰ ਵੀਡਸ ਫਸਲ ਨਾਲੋਂ ਜ਼ਿਆਦਾ ਹੋਣਗੇ ਜੀ। ਉਹ ਹੁਣ ਇੰਡੀਕੇਸ਼ਨ ਹੈ ਵੀ ਇਹ ਵੀਡਸ ਦੇ ਵਿੱਚ ਫਸਲ ਵੀ ਹੈਗੀ ਜੀ। ਤਾਂ ਅਗਰ ਤੁਹਾਡਾ ਜਿਉਣ ਦਾ ਰਸਤਾ ਗੁਰੂਆਂ ਦੇ ਰਸਤੇ ਦੇ ਮੁਤਾਬਕ ਹੈ ਤਾਂ ਤੁਸੀਂ ਉਹ ਫਸਲ 'ਚੋਂ ਕਬਾੜ ਨੂੰ ਕੱਢ ਦਿਓਗੇ, ਫਸਲ ਵਧੀਆ ਹੋਊਗੀ ਜੀ। ਅਗਰ ਨਹੀਂ ਕੱਢੋਗੇ ਤਾਂ ਕਬਾੜ ਜ਼ਿਆਦਾ ਹੋ ਜਾਊਗਾ, ਫਸਲ ਦੱਬ ਜਾਊਗੀ, ਇਟ ਇਜ਼ ਅਪ ਟੂ ਯੂ। ਪਰ ਉਹ ਜਿਹੜੇ ਵੀਡਸ ਨੇ ਜੀ, ਉਹ ਕ੍ਰੌਪ ਨਹੀਂ ਹੈਗੇ, ਯੂ ਮਸਟ ਅੰਡਰਸਟੈਂਡ ਦੈਟ। ਸਮਝ ਗਿਆ, ਫਸਲ ਕ੍ਰੌਪ ਆਪਣੀ ਜਗ੍ਹਾ ਹੈ, ਵੀਡਸ ਆਪਣੀ ਜਗ੍ਹਾ ਨੇ, ਵੀਡਸ ਕੱਢੇ ਜਾਣੇ ਚਾਹੀਦੇ ਆ, ਕਬਾੜ ਕੱਢਿਆ ਜਾਣਾ ਚਾਹੀਦਾ, ਫਸਲ ਬਚਾਉਣੀ ਚਾਹੀਦੀ ਹੈ ਜੀ। ਅਗਰ ਕਬਾੜ 'ਤੇ ਧਿਆਨ ਦਿੰਦੇ ਤਾਂ ਫਸਲ ਮਾਰੀ ਜਾ ਸਕਦੀ ਹੈ, ਕਬਾੜ ਜੋ ਹੈ ਉਹ ਫਸਲ ਦਾ ਬਦਲ ਨਹੀਂ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਅਸੀਂ ਸਾਨੂੰ ਜਿਹੜੇ ਫੋਲੋ ਕਰਨੇ ਚਾਹੀਦੇ ਆ ਰੂਲਸ ਹੈ ਜਿਹੜੇ ਪੁਰਾਣੇ ਸੰਤਾਂ ਦੇ ਜਾਂ ਸਾਡੇ ਪੁਰਾਣੇ ਲੋਕਾਂ ਦੇ ਸੀਗੇ, ਤੁਸੀਂ ਕੀ ਸੋਚਦੇ ਹੋ ਜਿਹੜੇ ਲੋਕ ਕੁਦਰਤ ਤੋਂ ਬਹੁਤ ਹੀ ਜ਼ਿਆਦਾ ਦੂਰ ਜਾ ਰਹੇ ਆ, ਜਿਹੜੇ ਇਲੈਕਟ੍ਰੋਨਿਕ ਮੀਨਸ ਦੇ ਨੇੜੇ ਆਉਂਦੇ ਜਾ ਰਹੇ ਆ, ਕਿ ਆਉਣ ਵਾਲਾ ਫਿਊਚਰ ਕੀ ਹੈ ਪੂਰੀ ਦੁਨੀਆ ਦਾ? ਮੈਂ ਚੰਗਾ ਸੋਚਦਾ, ਮੈਂ ਸਮਝਦਾ ਵੀ ਠੀਕ ਹੈ, ਜਦ ਮਾਰੂਥਲ ਦੀ ਧਰਤੀ ਬਹੁਤ ਤਪਦੀ ਹੋਵੇ, ਸੈਂਕੜਾ ਡਿਗਰੀ ਟੈਂਪਰੇਚਰ ਹੋਵੇ, ਔਰ ਅਗਰ ਉੱਥੇ ਕਦੇ ਬਰਸਾਤ ਹੋਵੇ ਤਾਂ ਪਹਿਲੀ ਬਰਸਾਤ ਅਵੈਪੋਰੇਟ ਹੋ ਜੂਗੀ ਜੀ, ਉਹਦੇ ਸਰਫੇਸ ਨੂੰ ਟੱਚ ਵੀ ਨਹੀਂ ਕਰ ਸਕੂਗੀ, ਲੇਕਿਨ ਹਾਂ ਉਹ ਉਹਦੇ ਸਰਫੇਸ 'ਤੇ ਠੰਡਕ ਲਿਆਉਣ 'ਚ ਸਹਾਇਕ ਹੋਊਗੀ। ਅਸੀਂ ਟ੍ਰਾਂਜੀਸ਼ਨ ਫੇਸ 'ਚੋਂ ਲੰਘ ਰਹੇ ਹਾਂ, ਸੰਕ੍ਰਾਂਤੀ ਕਾਲ 'ਚੋਂ ਲੰਘ ਰਹੇ ਹਾਂ, ਸਾਡੇ ਕੋਲ ਟੈਕਨੋਲੋਜੀ ਇੱਕ ਲਖਤ ਇੱਕਦਮ ਉਪਲਬਧ ਹੋਈ ਹੈ, ਉਹਦਾ ਮਾੜਾ ਮੋਟਾ ਗਲਤ ਅਸਰ ਹੋਏਗਾ, ਲੈ ਲੈਣਾ, ਉਹਨੂੰ ਗਲਤ ਯੂਜ਼ ਕਰ ਲੈਣਾ, ਇਟਸ ਅ ਪਾਰਟ ਆਫ ਆਰ ਹੈਬਿਟਸ। ਤਾਂ ਮੈਂ ਸਮਝਦਾ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਜਾਂ ਥਰਡ ਜਨਰੇਸ਼ਨ ਹੈ, ਉਹ ਇੱਕ ਬਹੁਤ ਅੱਛੀ ਜਨਰੇਸ਼ਨ ਸਾਬਤ ਹੋਊਗੀ, ਔਰ ਉਹਦੇ ਰਿਜ਼ਲਟ ਮੈਨੂੰ ਦੇਖਣ ਨੂੰ ਮਿਲਦੇ ਨੇ ਅੱਜ ਦੇ ਬੱਚਿਆਂ 'ਚ। ਬਹੁਤ ਅਹੀਆਂ ਅਹੀਆਂ ਗੱਲਾਂ ਨੇ ਜੋ ਅੱਜ ਦੇ ਬਜ਼ੁਰਗਾਂ ਨੂੰ ਸਿੱਖਣੇ ਚਾਹੀਦੇ ਨੇ, ਉਹ ਕਾਫੀ ਸੱਚੇ ਸੁੱਚੇ ਲੋਕ ਨੇ, ਉਹ ਬਹੁਤ ਕਲੈਰਿਟੀ ਉਹਨਾਂ ਦੀ ਥੋਟਸ ਹੈ, ਉਹਨਾਂ ਨੂੰ ਜੋ ਚਾਹੀਦਾ ਉਹਨਾਂ ਵਾਸਤੇ ਉਹ ਦ੍ਰਿੜ ਸੰਕਲਪ ਰੱਖਦੇ ਨੇ, ਤਾਂ ਇਹ ਹਾਲੇ ਸਾਡੀ ਜਨਰੇਸ਼ਨ 'ਚ ਨਹੀਂ ਗੱਲ ਹੈਗੀ। ਤਾਂ ਮੈਂ ਇਸ ਵਾਸਤੇ ਬਹੁਤ ਆਸ਼ਾਵਾਨ ਹਾਂ ਵੀ ਆਉਣ ਵਾਲੇ ਟਾਈਮ 'ਚ ਇਸ ਪ੍ਰਿਥਵੀ ਵਾਸਤੇ ਜਿਹੜਾ ਮਾਹੌਲ ਹੋਊਗਾ ਉਹ ਬਹੁਤ ਸੁਖਾਵਾਂ ਹੋਊਗਾ। ਤੁਸੀਂ ਅਗਰ ਦੇਖੋ ਅੱਜ ਤੋਂ ਕੁਛ ਸਾਲ ਪਹਿਲਾਂ ਜਾਂ ਕੁਛ ਸੌ ਸਾਲ ਪਹਿਲਾਂ ਜਾਨੀ ਦੁਸ਼ਮਣੀਆਂ ਹੁੰਦੀਆਂ ਸੀ, ਪਰਿਵਾਰਾਂ ਦੇ ਪਰਿਵਾਰ ਹੇਟਰੇਟ ਨਾਲ ਖਤਮ ਹੋ ਜਾਂਦੇ ਸੀ, ਤੁਸੀਂ ਮੇਰੇ ਬੱਚੇ ਨੂੰ ਮਾਰੇ ਤਾਂ ਮੈਂ ਤੁਹਾਡੇ ਖਾਨਦਾਨ ਨੂੰ ਖਤਮ ਕਰਨੇ ਕਰਨੇ, ਦੈਟ ਇਜ਼ ਗੋਨ, ਉਹ ਚੀਜ਼ ਖਤਮ ਹੋ ਗਈ ਹੈ, ਦੈਟ ਇਜ਼ ਗੋਨ। ਅੱਜ ਦਾ ਬੱਚਾ ਅਗਰ ਲੜਦਾ ਵੀ ਹੈ ਤਾਂ ਸ਼ਾਮ ਨੂੰ ਕੰਪਰੋਮਾਈਜ਼ ਵੀ ਕਰ ਦਿੰਦਾ ਜੀ, ਇਹ ਬਹੁਤ ਪੋਜ਼ਿਟਿਵ ਆਸਪੈਕਟ ਹੈ ਉਹਨਾਂ ਦੀ ਬੀਂਗ ਦਾ ਜੀ। ਤਾਂ ਮੈਂ ਸਮਝਦਾ ਆਉਣ ਵਾਲੇ ਟਾਈਮ, ਅੱਜ ਅਗਰ ਗੱਲ ਹੁੰਦੀ ਹੈ ਤਾਂ ਉਹ ਗਲੋਬਲ ਸਿਟੀਜ਼ਨ ਦੀ ਗੱਲ ਹੁੰਦੀ ਹੈ, ਅਸੀਂ ਇਸ ਪ੍ਰਿਥਵੀ ਦੇ ਵਾਸੀ ਹਾਂ, ਵੀ ਡੋਂਟ ਵਾਂਟ ਟੂ ਫਾਈਟ ਜੀ, ਵੀ ਡੋਂਟ ਵਾਂਟ ਟੂ ਕੈਰੀ ਫਾਰਵਰਡ ਦਿਸ ਸਟੂਪਿਡਿਟੀ ਜੀ। ਅੱਜ ਦਾ ਬੱਚਾ ਇਹ ਗੱਲ ਨੂੰ ਕਰਦਾ, ਅੱਜ ਦਾ ਬੱਚਾ ਪਿਆਰ ਦੀ ਗੱਲ ਕਰਦਾ, ਅੱਜ ਦਾ ਬੱਚਾ
यूथ ब्रदरहुड की गल करता। अज का बच्चा जो है वह वसुधैव कुटुंबकम ये पूरा विश्व जो है ये मेरी फैमिली है इस बारे सोचने की कल्पना करता है। ये चीज़ा असं नहीं सोचा जी। जिस तरह के तुसी कहा कि आज दा बच्चा यह सोचता है, लेकिन जिहड़ा तुसी ग्लोबल गल कीती है नाल ते जिस तरह हुण डोनाल्ड ट्रंप होरां ने कहा कि चार पांच कंट्रियां दे उन्होंने पिछे अफगानिस्तान ते एक बॉम्ब गिरिया जिहड़ा मदर ऑफ ऑल बॉम्ब्स है ना 1000 KG दा हो, ते आउण वाले समय दे विच तुसी की सोचदे हो? इह वर्ल्ड वॉर दे चांसिस नहीं, लोकां दे पीस दे विच रहण दे मन नहीं बन रहा? मेरी सोच शुरू तो इस तरह की रही है। मैं किसानी नाल जुड़ा हुआ हूँ, मैं कोई पॉलिटिकल व्यूज नहीं दे सकता क्योंकि आई एम नॉट अ पॉलिटिकल मैन, आई एम नॉट अ पॉलिटिशियन। जो भी गल मैं करूँगा वह पॉलिटिक्स बारे कोई बहुत स्पेसिफिक स्टेटमेंट नहीं हो सकती, पर क्योंकि मैं किसान हाँ बीज सीटना मेरा धर्म है जी। और मेरी यह भी सोच है भी अगर मैं बीज सीटूंगा तो वह कुछ प्रशंसा पैदा ही होंगे और वो मल्टीप्लाई भी होंगे। मेरी सोच है भी अज के बच्चे अज की जनरेशन को ग्लोबल सिटीजन की गल करनी चाहिए है। असं पिछले 20,000 साल तो लड़ते चले आ रहे हैं, पिछले 5,000 साल 15,000 लड़ाइया लड़िया गई, 3 लड़ाइया हर साल। और ये वो लड़ाइया ने जिड़िया वॉर फील्ड च लड़िया गई, जो घर घर प्लेस ने वी हैव टू स्टॉप लड़ाई, वी हैव टू स्टॉप दिस स्टेबिलिटी, वी शुड स्प्रेड लव एंड ओनली लव। मैं नहीं पता ये पोलीटिकल लोग की सोचते हैं, पर एक नॉर्मल बीइंग होने के नाते मैं जरूर सोचा भी दिस वर्ल्ड शुड बी हैविंग वन ग्लोबल गवर्नमेंट फॉलोड बाय द जोनल गवर्नमेंट्स। अगर कोई क्राइम थोड़ा किसी कंट्री होंगे और वह बंदा अपने आप को किसी दूसरे कंट्री जाके लुका है तो जोनल गवर्नमेंट्स और ग्लोबल गवर्नमेंट की मदद के नाल उठी फट के तुरंत सजा दी जानी चाहिए ताकि जोड़ा बंदा पीसफुल लिविंग चाहता है वो डिस्टर्ब ना हो। जोड़ा गलत आंसर है जो डिस्ट्रक्शन सोच रहा है वो वास्ते सख्ती ना स्टैप लाए जाने चाहिए। मैं थोड़ा एक गल पूछना चाहूँगा, अज उन्होंने बहुत हैवी बॉम्बिंग की, हो सकता है कल 10 पागल कट्ठे होकर न्यूक्लियर मिजाइल किसी पर अटैक कर। डू यू थिंक यू विल बी एबल टू रिकगनाइज द पोलिटिकल मैप्स एट दैट टाइम? थोड़ा याद हो सारिया सरहदा खो जा। सो दिस इज रिडिकुलस। साड़ी साइंस ने सानू तरक्की दी है, नाल नाल असीं डिस्ट्रक्टिव भी होए। अज असीं पृथ्वी की खोज बाहर अंतरिक्ष कर रहे हैं, क्यों? क्योंकि साढ़े जहन च किते ना किते है भी कदे भी खत्म खत्म होएगा। सानू इस सोच को बदलना चाहिए। जिन्हें मेरी एक बहुत विनम्र बेनती सारे संसार दी गवर्नमेंट्स नूं जो पीस लविंग ने उन्होंने प्रमोट करना चाहिए, जो डिस्ट्रक्टिव माइंड है उन्होंने अंकुश लाना चाहिए। क्योंकि समय इजाजत नहीं दे रहा तो साढ़ा ये प्रोग्राम सानू साढ़ा दिल नहीं कर रहा कि यह गल्लां जिहड़ियां धर्म दियां गल्लां ते नाल नाल साइंस दियां भी गल्लां क्योंकि जुड़िया हुई गल्लां थोनों, क्योंकि महान जी नाल जो गल्लां असीं कर रहे अज सानू फील हो रहा कि असीं इस तरह नहीं है कि धर्म दियां ही गल्लां कर रहे, नाल साइंस साइंटिफिकली उसनों प्रूव भी कर रहे ने। ਤੇ ਤੁਸੀਂ ਪੂਰੇ ਜਿਹੜੇ ਵਰਲਡ ਦੇ ਵਿੱਚ ਪੰਜਾਬੀ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂਦੇ? ਸਿਰਫ ਇੱਕ ਵੀ ਤੁਹਾਨੂੰ ਪਰਮਾਤਮਾ ਨੇ 84 ਲੱਖ ਸਾਲ ਬਾਅਦ ਸਰੀਰ ਦਿੱਤਾ, ਇਦੋਂ ਪਹਿਲਾਂ ਤੁਸੀਂ ਕੀ ਸੀ ਤੁਹਾਨੂੰ ਕਿਸੇ ਨੂੰ ਵੀ ਯਾਦ ਨਹੀਂ ਜੀ। ਇਹ ਪਰਮਾਤਮਾ ਦੀ ਦਿੱਤੀ ਇੱਕ ਬਹੁਤ ਸੋਹਣੀ ਨਿਆਮਤ ਸੋਹਣੀ ਗਿਫਟ ਹੈ, ਇਹਨੂੰ ਉਵੇਂ ਸਾਂਭ ਕੇ ਰੱਖੋ ਜਿਵੇਂ ਤੁਸੀਂ ਆਪਣੇ ਕਿਸੇ ਦੋਸਤ ਨੂੰ ਦਿੱਤੀ ਹੋਈ ਸੁਗਾਤ ਨੂੰ ਸਾਂਭ ਕੇ ਰੱਖਦੇ। ਨਸ਼ਿਆਂ ਤੋਂ ਦੂਰ ਰਹੋ, ਇਸ ਨੂੰ ਬਣਾਓ। ਸਰੀਰ ਮਾਧਿਅਮ ਖਲੂ ਧਰਮ ਸਾਧਨਮ, ਹਰ ਧਰਮ ਦਾ ਸਾਧਯ ਤੁਹਾਡੇ ਸਰੀਰ ਦੇ ਦੁਆਰਾ ਪੋਸੀਬਲ ਹੈ, ਰੂਹ ਦੇ ਦੁਆਰਾ ਪੋਸੀਬਲ ਨਹੀਂ ਹੈ। ਸੋ ਨਸ਼ਿਆਂ ਤੋਂ ਮੁਕਤ ਹੋ, ਬਾਣੀ ਨਾਲ ਜੁੜੋ, ਆਪਣੇ ਗੁਰੂਆਂ ਦੀ ਬਾਣੀ ਨਾਲ, ਜਿਸ ਫੀਲਡ 'ਚ ਵੀ ਤੁਸੀਂ ਹੋ, ਜਿਸ ਸੈਕਟਰ 'ਚ ਤੁਸੀਂ ਹੋ, ਜਿਸ ਸੰਪਰਦਾਇ 'ਚ ਵੀ ਤੁਸੀਂ ਹੋ, ਇੱਕ ਦੂਜੇ ਨੂੰ ਕ੍ਰਿਟੀਸਾਈਜ਼ ਕਰਨਾ ਛੱਡੋ। ਇਹ ਜਿੰਨੇ ਧਰਮ ਨੇ ਇਹ ਮੈਗਨੇਟ ਦੀ ਤਰ੍ਹਾਂ ਨੇ, ਤੁਸੀਂ ਮੈਗਨੇਟ ਦੇ 1,000 ਟੁਕੜੇ ਕਰ ਲਓ, ਉਹ 1,000 ਮੈਗਨੇਟ ਬਣ ਜਾਣਗੇ। ਔਰ ਮੈਗਨੇਟ ਦੀ ਇੱਕ ਪ੍ਰੋਪਰਟੀ ਹੈ ਕਿ ਉਹ ਇੱਕ ਦੂਜੇ ਦੀਆਂ ਲਾਈਨਾਂ ਨੂੰ ਕੱਟਦੇ ਨਹੀਂ, ਮਿਕਸ ਐਂਡ ਮਾਰਚ ਹੁੰਦੇ ਨੇ। ਸੋ ਲੈਟ ਬੀ ਮਿਕਸ ਐਂਡ ਮਾਰਚਡ ਜੀ ਵਿਦ ਇਨ ਈਚ ਐਂਡ ਐਵਰੀਵਨ ਐਂਡ ਲਿਵ ਹੈਪੀਲੀ ਐਂਡ ਲੈਟ ਅਦਰਸ ਲਿਵ ਹੈਪੀਲੀ। ਥੈਂਕ ਯੂ ਸੋ ਮਚ। ਮਹਾਨ ਸ਼੍ਰੀ ਆਤਮਾ ਰਾਮ ਜੀ ਨੂੰ ਅਸੀਂ ਜੀਆਂ ਆ ਕਿਹਾ ਅਤੇ ਪ੍ਰੋਗਰਾਮ ਦੇ ਵਿੱਚ ਬਹੁਤ ਬੇਬਾਕੀ ਨਾਲ ਉਹਨਾਂ ਨੇ ਗੱਲਬਾਤ ਕੀਤੀ ਸਾਡੇ ਨਾਲ। ਸਾਡਾ ਦਿਲ ਨਹੀਂ ਕਰਦਾ ਕਿ ਇਹਨਾਂ ਦੇ ਗੱਲਬਾਤ ਦਾ ਸਿਲਸਿਲਾ ਖਤਮ ਹੋਵੇ, ਲੇਕਿਨ ਇਸੀ ਆਸ ਦੇ ਨਾਲ ਅਸੀਂ ਕਿ ਇਹਨਾਂ ਨਾਲ ਫਿਰ ਗੱਲਬਾਤ ਹੋਊਗੀ ਇਹਨਾਂ ਤੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਂਝਾ ਪੰਜਾਬ ਦੇ CEO ਬੋਬ ਦੁਸਾਂਝ ਜੀ ਦਾ ਅਤੇ ਇਹਨਾਂ ਦੇ ਡਾਇਰੈਕਟਰ ਗੁਰਪ੍ਰੀਤ ਸੇਖੋਂ ਜੀ ਦਾ ਜੀ ਆਇਆਂ ਆਖਦਾ, ਅਤੇ ਮੈਨੂੰ ਬੜੀ ਖੁਸ਼ੀ ਹੈ ਵੀ ਇਹ ਬਹੁਤ ਸੂਝਵਾਨ ਢੰਗ ਨਾਲ ਔਰ ਹਿੰਮਤ ਨਾਲ ਇਸ ਚੈਨਲ ਨੂੰ ਚਲਾ ਰਹੇ ਨੇ।
ਅਤੇ ਮੈਂ ਇਹਨਾਂ ਦੀ ਤਰੱਕੀ ਦੀ ਪਰਮਾਤਮਾ ਅੱਗੇ ਅਰਦਾਸ ਕਰਨਾ।